सत श्री अकाल जी। बहुत ठंड पई है अज, बहुत ज़्यादा धुंध आ साढ़े इधर जी। अजकल अपने मसाला भरिया, तो अज नू रेक मार लावे कोई होर, कोई माड़ी मोटी कसर हुई तो मसाले ना करांगे सैट जी। आ देखो जी, सियाल दी ठंड का भी नज़ारा वखरा जी, हाथ सेकने का। थोनू अज असी एक हरमीत मशीन की वीडियो पावे जी, थोनू दिखावे सेल आज मशीन हरमीत डिस्पोजल इंजन जा जी। अपना पुराना लोहा भी अपने काम आ गया। आप बनाना टूल है, ये छतरी पट्टी आ, बनाना टूल कई बार काम कार करना पैंदा है, थले मिट्टी रखना पैंदा, इन उपर रखा होगा अपना काम हो जाऊगा। पुरानी छतरी का भी काम ले लिया। आ देखो अपने हो गई कंप्लीट जी, छत कंप्लीट हो गई, मसाला लग गया जी इनू। हम आप बस इन मसाला मसाला पूरा लाता जी इनू, बस इन हम प्राइमर मारना जी। मशीन स्टार्ट करा तो मारा इन प्राइमर जी, रेक मार मारना रह गया। समान अपने को सारा मौजूद है जी, आ गन भी है जी अपने को रंग करने वाली, गन सारा समान है जी अपने को जी। तकरीबन साफ करने वाली उदों की इदा ही रखी भी जो ये जी, गेट खराब है नहर का, उन टाके लाने वे करके जा रहे हैं जी। बंदे अपने पहुंचे हुए उत्थे, मासा आप भी पहुंच जाना हमने दो चार मिनट जी, उ गेट का करा काम जी, अपने करना पैना जी। वह भाई आया ला दी ठीक है, वो सामने जाना जी अपने, रास्ता देखो कितना सोना नहर का रास्ता, नाल नहर आई मैनू कहने बंदा नहीं कोई लगा यार, तो तू आ जा अपने गेट का लाने टाके लाने, जाके देखते हैं बिकी होंगे कितना कितने फल्ट आ। आप इधरों आ रस्ता आया, इतने बनते दो नहर बन दिया, इधरों आ गई बड़ी नहर, एक आ हो गई इधर, इतने बन गया ना झाल, इधर एक इधर गई जी, एक गई इधर। देखो साडा एरिया एको ही दरख्त नहीं दिखता, सू ने कितने कोई दरख्त नहीं दिखना, और इदा का एरिया जी अपना, इतने खड़ा सामने
हूँ अपने इधर जाना एक इस तो तगड़ी नहर आई अगे दो तीन किले पांच किले वाट हैगी जिथे पानी आ रहा होने से यार उत्थे गेट टुटा वो गेट अपने लाना जाए गोरा कितने गोरा तो आना मैं उधर गया कि हां गोरा कितने आ गोरा चल मैं जाना तेरे सी पहुंच गई वड्डी नहर ते ਲੈਂਦਾ ਜਨਰੇਟਰ ਇਹ ਇੱਕ ਅਰਥ ਲਾ ਲਿਆ ਜੇ ਨਾਲ ਹਾਂ ਵੀ ਅਰਥ ਲਾ ਲਾ ਅਰਥ ਕਰੰਟ ਇਹ ਤੈਨੂੰ ਪਤਾ ਹੈਗਾ ਤੇ ਤੂੰ ਦੇਖ ਲਈ ਆ ਜੀ ਨਹਿਰ ਵੱਡੀ ਜਿਹੜਾ ਤੁਹਾਨੂੰ ਦੱਸਿਆ ਸੀ ਨਹਿਰ ਤੇ ਪਹੁੰਚਣੇ ਪਹੁੰਚਣ ਵਾਲੇ ਆ ਆ ਗੇਟ ਖਰਾਬ ਆ ਜੀ ਉੱਪਰ ਸਰਕਾਰ ਫੇਲੀਅਰ ਹੈ ਤੁਹਾਨੂੰ ਚੜ ਕੇ ਦਿਖਾਉਂਦੇ ਜੀ ਉੱਪਰ ਆ ਡਿੱਗਦਾ ਤਾਂ ਨਹੀਂ ਡਿੱਗ ਨਹੀਂ ਸਕਦਾ ਹਾਂ आ जी आ गेट ये जी कोई एक टाइम होंदा सी अज तो 20 साल पहला जी असि इत्थों खड़ो के छाला मारदे सी बिच जी इत्थे थल्ले इत्थों खड़ के छाला मारदे ने जदों डंगर नूं छड्ड दिंदे सी बाहर पैसा जोगे इत्थों वेला ही छाला मारदे थे कोई टाइम ही इत्थों नहर दे विच हां इंदे उत्तों खड़ो के इत्थों खराब हो गया जो का गेट ये ठीक ਤੁਹਾਨੂੰ ਬਾਈ ਥੱਲੇ ਜਾ ਕੇ ਬੇਲਦਾਰ ਨਾਲ ਗੱਲਬਾਤ ਕਰਾਉਂਦੇ ਆ ਵੀ ਇਹ ਕਿਵੇਂ ਟੁੱਟਿਆ ਕੀ ਕਾਰਨ ਬਣਿਆ ਇਹਦਾ ਆਪਾਂ ਹੁਣ ਇਧਰ ਕੰਮ ਕਰਨਾ ਹੈ ਤੇ ਪੁੱਛਦੇ ਇਹਨਾਂ ਨੂੰ ਆਪਾਂ ਬਾਈ ਤੁਹਾਨੂੰ ਬੇਲਦਾਰ ਨਾਲ ਗੱਲ ਕਰਾਉਂਦੇ ਆ ਜੀ ਇਹ ਕਿਵੇਂ ਟੁੱਟਿਆ ਕੀ ਕਾਰਨ ਬਣਿਆ ਇਹਦਾ ਬਾਈ ਓ ਜਾ ਪਰ ਕੀ ਆ ਜੀ ਆ ਪਟਣਾ ਪੱਟ ਕੇ ਤੇ ਗੇਅਰ ਹੀ ਲਾਉਣਾ ਪੈਣਾ ਇਹਦੇ ਵਿੱਚ ਲਾਉਣਾ ਜੀ ਆਪਾਂ ਨੇ ਟਾਂਕੇ ਲਾਉਣੇ ਆ ਇਹ ਬੜਾ ਬੜੀ ਖਪਿਆ ਚਾਦਰ ਹੀ ਕਿੰਨੀ ਮੋਟੀ ਹੈ ਹਾਰੇ ਟਾਂਕੇ ਨੇ ਚਾਰ ਚਫੇਰੇ ਪਤਲੀ ਹੋਵੇ ਨਾ ਫਿਰ ਤਾਂ ਮਾੜੇ ਨਾਲ ਪੱਟੀ ਜਾਂਦੀ ਆ ਫਿਰ ਇੱਥੇ ਥੌੜੇ ਦੇ ਆਪਾਂ ਨੂੰ ਲੋੜ ਏ ਛੈਣੀ ਦੀ ਵੀ ਲੋੜ ਆ ਉਹ ਟਿੱਕੀਆਂ ਦਾ 5-7 ਲੱਗਣੀਆਂ ਨੇ ਟਿੱਕੀਆਂ ਦਾ ਨਾ 8-10 ਲੱਗਣੀਆਂ ਨੇ ਇੱਥੇ ਪੱਟਣ ਲੱਗੇ ਟਰੈਕਟਰ ਹੋ ਗਿਆ ਸਟਾਰਟ ਜਨਰੇਟਰ ਲੈਂਦਾ ਜੀ ਇੱਥੇ ਆਹ ਹੁਣ ਲਾਉਣਾ ਜੀ ਆਪਾਂ ਨੇ ਐ ਕਮਾਈ ਦਾ ਹੁੰਦਾ ਵੇ ਜਾਂਦਾ ਨੀ ਇਹ ਮੈਂ ਫਿਰ ਪੁੱਠਾ ਹੀ ਪਾ ਦਿੰਦੇ ਵਾਟ ਦਾ ਦੇਨੇ ਆ ਜੋਗਣ ਵੱਲ ਆ ਗਿਆ ਹਨਾ ਰੇੜਾ ਏ ਕਮਾਉਣ ਦਾ ਲਾਟੂ ਜਾਂ ਕੋਈ ਤੋੜ ਗਿਆ ਓਦਾਂ ਹੀ ਪੱਟਿਆ ਗਿਆ ਇਹ ਕੋਈ ਤੋੜ ਗਿਆ ਬਈ ਪਾਣੀ ਪੂਣੀ ਚੱਕਣ ਇੱਥੇ ਬਹੁਤ ਆਉਂਦੇ ਆ ਬੰਦੇ ਕੋਈ ਆਪਣਾ ਪੈਪ ਨਾਲ ਚੱਕੀ ਲਾਉਂਦਾ ਲਿਆ ਕੇ ਚੁੱਕ ਦਿੰਦੇ ਆ ਜਿਹਦੇ ਕੱਟ ਜਾਂਦਾ ਪਾਣੀ ਦੂਆ ਆਉਂਦਾ ਤਾਂ ਸੱਟ ਦਿੰਦਾ ਥੱਲੇ ਤੇ ਹੁਣ ਪੱਟਿਆ ਪਿਆ ਤੇ ਜਿੰਦਰਾ ਨੀ ਸਕਣ ਟਾਂਕਾ ਜਦ ਲਾ ਤੇ ਚੁੱਕ ਕੇ ਫਿਰ ਬੈਠ ਕਿਹੜਾ ਚੋਰ ਥੋੜੇ ਗਏ ਇੱਥੇ
ਉੱਪਰ ਚੱਕਣ ਕਿੰਨੇ ਚੱਕਣੇ ਨੇ ਹੋਰ ਆਪਾਂ ਛਾਲ ਮਾਰਦੇ ਉੱਥੇ ਵਿੱਚ ਹਾਂ ਉੱਥੋਂ ਇੱਥੋਂ ਮਾਰ ਕੇ ਨਾ ਉੱਥੇ ਜਾਂਦੀ ਸੀ ਛਾਲ ਸਾਡੀ ਹਾਂ ਕੋਈ ਏਦਾਂ ਦਾ ਟਾਈਮ ਹੁੰਦਾ ਸੀ ਕਿਸੇ ਟਾਈਮ ਉਹਦੀ ਜਵਾਨੀ ਹੁੰਦੀ ਸੀ ਪੂਰੀ ਤੇ ਸਾਡੇ ਬੰਦੇ ਦੋ ਤਿੰਨ ਲੰਘੇ ਹੋਏ ਨੇ ਇੱਧਰ ਵਿੱਚ ਦੀਆਂ ਇੱਥੋਂ ਲੰਘੇ ਹੋਏ ਆ ਦੋ ਤਿੰਨ ਬੰਦੇ ਇਹਦੇ ਥੱਲੋਂ ਤੇ ਉੱਧਰੋਂ ਜਾ ਕੇ ਨਿਕਲਦੇ ਸੀ ਨੀ ਜਾਣ ਕੇ ਨਹੀਂ ਉੱਦਾਂ ਡਿੱਗ ਪਿਆ ਵਿੱਚ ਜਾਂ ਪੈਰ ਆ ਗਿਆ ਉਦੋਂ ਲੰਘਦੇ ਸੀ ਜਾਣ ਕੇ ਨਹੀਂ ਪਰਲੇ ਪਹਜਾ ਲੱਭਦੇ ਸੀ ਤੇ ਵਿੱਚ ਆੜ ਉੜੀ ਜਾਏ ਤਾਂ ਬੰਦੇ ਖਤਰਾ ਹੀ ਹੈ ਬਾਈ ਤੁਹਾਨੂੰ ਦਿਖਾਉਂਦੇ ਆ ਮਸ਼ੀਨ ਸੇਲ ਆ ਜੀ ਹਰਮੀਤ ਨਾਲ ਦੇ ਟਾਇਰਾਂ 'ਚ ਜੀ ਤੁਹਾਨੂੰ ਪਹਿਲਾਂ ਮਸ਼ੀਨ ਦੀ ਦਿਖਾਉਂਦੇ ਆ ਜੀ ਫਿਰ ਬਾਅਦ ਵਿੱਚ ਕਟਰ ਦਿਖਾਵਾਂਗੇ ਜੀ ਆਹ ਮਸ਼ੀਨ ਆ ਜੀ ਹਰਮੀਤ ਆ ਨਾਲ ਦਾ ਰੰਗ ਆ ਨਾਲ ਦੇ ਟਾਇਰ ਆ 14 ਮਾਡਲ ਆ ਜੀ ਮਸ਼ੀਨ ਬਿਲਕੁਲ ਚੈਸੀ ਲੈਣ ਦੀ ਸਾਫ਼ ਆ ਕੋਈ ਕਿਤੋਂ ਬੇਦਾਗ ਮਸ਼ੀਨ ਆ ਕੋਈ ਟੁੱਟ ਭੱਜ ਨਹੀਂ ਕੋਈ ਗਲੀ ਨਹੀਂ ਕਿਤੋਂ ਅਤੇ ਇੰਜਣ ਦੇ ਡਿਸਪੋਜ਼ਲ ਆ ਜੀ ਤੁਹਾਨੂੰ ਇੰਜਣ ਵੀ ਦਿਖਾਵਾਂਗੇ ਆ ਦੇਖੋ ਜੀ ਚੈਸੀ ਲੈਣ ਦੀ ਬਿਲਕੁਲ ਸਾਫ਼ ਮਸ਼ੀਨ ਆ ਕੋਈ ਕਿਸੇ ਤਰ੍ਹਾਂ ਦੀ ਕੰਪਲੇਂਟ ਨਹੀਂ ਹੈਗੀ ਜੀ ਵਿੱਚ ਇੰਜਣ 02 ਆ ਮੈਨੂੰ ਲੱਗਦਾ ਬਾਕੀ ਉੱਪਰ ਦੇਖਦੇ ਹਾਂ 02 ਇੰਜਣ ਆ ਜੀ ਅਤੇ 7 ਨੰਬਰ ਅਸੈਂਬਲੀ ਆ ਸਾਰੀ ਕਰੈਂਕ ਵਾਲੇ ਬੈਰ ਵੀ 7 ਨੰਬਰ ਆ ਅਤੇ ਥੱਲੇ ਵਾਲੇ ਵਰਮੇ ਵਾਲੇ ਵੀ ਸਾਰੀ ਅਸੈਂਬਲੀ 7 ਨੰਬਰ 'ਚ ਆ ਜੀ ਮਸ਼ੀਨ ਬਿਲਕੁਲ ਸਾਫ਼ ਆ ਮਸ਼ੀਨ ਬਈ ਬਿਲਕੁਲ ਸਾਫ਼ ਆ ਇਹ ਖੜੀ ਹੈ ਜੀ ਆਪਣੇ ਫਿਰੋਜ਼ਪੁਰ ਜ਼ਿਲ੍ਹੇ 'ਚ ਕਿਸੇ ਵੀਰ ਨੇ ਲੈਣੀ ਹੈ ਤਾਂ ਮੇਰੇ ਨੰਬਰ 'ਤੇ ਕਨੈਕਟ ਕਰ ਲਵੇ ਜੀ ਨੰਬਰ ਤੁਹਾਨੂੰ ਦੱਸਿਆ ਹੀ ਹੋਇਆ ਬਾਕੀ ਦੁਬਾਰਾ ਦੱਸ ਦਿੰਦੇ 98-51-96-973 ਤੁਹਾਨੂੰ ਪਲੇਟ ਦਿਖਾਉਂਦੇ ਹਾਂ ਜੀ ਹਰਮੀਤ ਜਾਣਾ 14 ਮਾਡਲ ਆ ਜੀ ਟਾਇਰ ਵੀ ਇਹਦੇ ਨਾਲ ਟਾਇਰ ਅਗਲੀ ਜੋੜੀ ਦੁਬਾਰਾ ਪਈ ਹੋਈ ਹੈ ਜੀ BKT ਦੀ ਪਿੱਛੇ ਵਾਲੇ ਨਾਲ ਦੇ ਆ ਬਾਕੀ 4 ਟਾਇਰ ਨਾਲ ਦੇ ਆ ਇਹਦਾ ਜੀ ਫੀਡਰ ਦੀ ਗੱਲ ਕਰੀਏ ਨਾ ਫੀਡਰ ਬਿਲਕੁਲ ਸਾਫ਼ ਹੈ ਜੀ ਫੀਡਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਟਾਂਕਾ ਨਹੀਂ ਗਾ ਏਜੰਸੀ ਦਾ ਟਾਂਕਾ ਲੱਗਾ ਜੀ ਜਿਹੜਾ ਲੱਗਾ ਦੁਬਾਰਾ ਇਹਦੇ 'ਤੇ ਕੋਈ ਟਾਂਕਾ ਨਹੀਂ ਲੱਗਿਆ ਜੀ ਫੀਡਰ 'ਚ ਫੀਡਰ ਨੂੰ ਵੀ ਛੋਟੇ ਗੇਅਰ 'ਚ ਆ ਜੀ ਛੋਟਾ ਗੇਅਰ ਆ ਆ ਦੇਖੋ ਜੀ ਫੀਡਰ ਦਾ ਨਾਲ ਦਾ ਰੰਗ ਆ ਅਤੇ ਫੀਡਰ 'ਤੇ ਕਿਤੋਂ ਵੀ ਟੁੱਟ ਭੱਜ ਨਹੀਂ ਹੈਗੀ ਜੀ ਨਾ ਦੁਬਾਰਾ ਤਿਆਰ ਹੋਇਆ ਜੀ ਇਹ ਨਾਲ ਦਾ ਹੀ ਜੋ ਕੁਝ ਹੋਵੇਗਾ ਜੀ ਉੱਧਰ ਟਾਇਰ ਤੁਹਾਨੂੰ ਦਿਖਾਇਆ ਬਾਕੀ ਇੱਧਰ ਟਾਇਰ ਦੇਖੋ ਜੀ ਤੁਸੀਂ BKT ਇਹ ਵੀ 19 ਮਾਡਲ ਆ ਜੀ ਬਾਕੀ ਉੱਪਰ ਲੈ ਕੇ ਚੱਲਦੇ ਆ ਤੁਹਾਨੂੰ ਆ ਜੀ ਉੱਪਰ ਦੀ ਕੰਡੀਸ਼ਨ ਆ ਆ ਜੀ 02 ਇੰਜਣ ਆ ਜੀ ਇੰਜਣ ਬਿਲਕੁਲ ਸਾਫ਼ ਹੈ ਪ੍ਰੈਸ਼ਰ 7 ਆ ਜੀ ਅਤੇ ਇੰਜਣ ਬਿਲਕੁਲ ਸਾਫ਼ ਹੈ ਇੰਜਣ ਵੀ ਬੇਦਾਗ ਹੈ ਤਾਂ ਇੰਨਾ ਵੀ ਹੈਗਾ ਡਿਸਪੋਜ਼ਲ ਆ ਅਤੇ ਮਸ਼ੀਨ ਦੇ ਹਿਸਾਬ ਨਾਲ ਇੰਜਣ ਬਹੁਤ ਵਧੀਆ ਜੀ ਮਸ਼ੀਨ ਵੀ 14 ਮਾਡਲ ਆ ਤੁਹਾਨੂੰ ਇੰਜਣ ਦਾ ਦਿਖਾਉਂਦੇ ਹਾਂ ਜੀ ਇੰਜਣ 2004 ਮਾਡਲ ਆ ਜੀ ਉੱਤੇ ਰੈਡੀਟਰ ਵੀ ਨਵਾਂ ਪਾਇਆ ਜੀ ਇਹਨੂੰ ਬਾਕੀ ਆ ਪੂਛ ਵੀ ਦੇਖ ਲਓ ਉੱਪਰੋਂ ਪੂਛ ਪਾਸ ਬਿਲਕੁਲ ਸਾਫ਼ ਆ ਜੀ ਮਸ਼ੀਨ ਮੇਰੇ ਖਿਆਲ 'ਚ ਲੋਕਲ ਹੀ ਚੱਲੀ ਆ ਚੈਣਾਂ ਵੀ ਇਹਦੀਆਂ ਨਵੀਆਂ ਨੇ ਫੀਡਰ ਚੈਨ ਵੀ ਨਵੀਆਂ ਅਤੇ ਐਲੀਵੇਟਰ ਦੇ ਚੈਣਾਂ ਬਿਲਕੁਲ ਨਵੀਆਂ ਪਾਈਆਂ ਬੰਦਿਆਂ ਨੇ ਇੱਕ ਸੀਜ਼ਨ ਲਾਇਆ ਜੀ ਚੈਣਾਂ ਪਾ ਕੇ ਬਾਕੀ ਤੁਹਾਨੂੰ ਪੂਰੋ ਦੂਰੋਂ ਪੂਰੀ ਲੁੱਕ ਦਿਖਾਉਂਦੇ ਆ ਮਸ਼ੀਨ ਦੀ ਕਿੱਦਾਂ ਦੀ ਆ ਦੂਰ ਤੋਂ ਇੱਦਾਂ ਹੀ ਲੋਕਾਂ ਜੀ ਨਵੇਂ ਟਾਇਰ ਆ ਅਤੇ ਜਿਨ੍ਹਾਂ ਵੀਰਾਂ ਕੋਲ ਮਸ਼ੀਨ ਆ ਮਾਲ ਕਹਿੰਦਾ ਬਈ ਇਹਦੇ 70 ਰੁਪਏ ਟਾਇਰ ਆ ਅਤੇ ਅਗਲੇ ਪਿੱਛੇ ਵਾਲੇ ਟਾਇਰ ਗਿਆ ਜੀ 40 ਕੁ ਪੈਸੇ ਲਾ ਲਓ 40 ਲਾ ਲਓ 30 ਲਾ ਲਓ 35 ਲਾ ਲਓ ਉਹ ਬਾਕੀ ਤੁਹਾਡੇ ਸਾਹਮਣੇ ਆ ਜੋ ਕੁਝ ਵੀ ਹੈਗਾ ਤਾਂ ਵਿੱਚੋਂ ਵਿਖਾਉਣੇ ਤੁਹਾਨੂੰ ਮਸ਼ੀਨ ਵਿੱਚੋਂ ਮਸ਼ੀਨ ਬਿਲਕੁਲ ਸਾਫ਼ ਆ ਜੀ ਬੈੱਡ ਬੁੱਡੀ ਚਾਦਰ ਜੀ ਉੱਧਰ ਨਵੀਆਂ ਸੀਪਾਂ ਦੇਖੋ ਜੀ ਸੀਪਾਂ ਨਵੀਆਂ ਨੇ ਸੀਪਾਂ ਨਵੀਆਂ ਬਿਲਕੁਲ ਬਾਕੀ ਬਈ ਦੂਰੋਂ ਇਹ ਸਾਈਡ ਤੋਂ ਇੱਦਾਂ ਦੀ ਲੱਗਦੀ ਆ ਮਸ਼ੀਨ ਹੁਣ ਤੁਹਾਨੂੰ ਲੈ ਕੇ ਚੱਲਦਾ ਜੀ ਕਟਰ ਵਾਲੀ ਸਾਈਡ ਹੈ ਕਟਰ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਕਟਰ ਕਿੱਦਾਂ ਦਾ ਜੀ ਬਾਸਕਟ ਥਰੈਸ਼ਰ ਵੇਖੋ ਜੀ ਫੱਟੀਆਂ ਲੱਗੀਆਂ ਜੀ ਨਵੀਆਂ ਫੱਟੀਆਂ ਲਾਉਣ ਦੀ ਆਪਾਂ ਨੂੰ ਕੋਈ ਲੋੜ ਨਹੀਂ ਬਾਸਕਟ ਨਵੀਆਂ ਬਈ ਇਹਨਾਂ ਦੀ ਡਿਮਾਂਡ ਆ ਜੀ 9 ਲੱਖ ਬਾਕੀ ਮੌਕੇ 'ਤੇ ਕਹਿੰਦੇ ਫੁੱਲ ਮਾਨਤਾਨ ਕਰ ਦਿਆਂਗੇ ਜਿੰਨਾ ਵੀ ਹੋਇਆ ਸਾਡੇ ਕੋਲੋਂ ਵੱਧ ਤੋਂ ਵੱਧ ਕਰਾਂਗੇ ਅਤੇ ਤੁਸੀਂ ਫੋਨ ਕਰਕੇ ਪੁੱਛ ਵੀ ਸਕਦੇ ਤੁਹਾਨੂੰ ਨੰਬਰ ਤਾਂ ਤੁਹਾਡੇ ਕੋਲ ਹੈਗਾ ਜੀ ਆਪਣਾ ਅਤੇ ਬਾਕੀ ਆਹ ਕਟਰ ਦੀ ਲੁੱਕ ਆ ਜੀ
टायर नाल दे सी अड़दे कटदे भी मशीन दे पिछले टायर चारे नाल दे आ अगे वाले टायर बदलिया जी दोबारा जुड़ी पाई आ पिछे तो कटर इदा का जी बाकी थोड़ा अगे तो दिखाते हैं फिंगर भाई नवी कटर बिल्कुल नवी पाई फिंगर है दूजा सीन लगना ही होना आई इधरों कट दी इदा ही कटर रील बिल्कुल साफ आ रील कोई किसी तरह के फाड़ने का रील ओके आ जी तो बाकी ये थोड़ा दस देना नाल समान की आ मशीन दे ये नाल भाई समान है जी एक फीडर वाली शाफ्ट आ जैक राड है व्हील पाना तो बैटरी के नाल होंगे जी तो बाकी कोई चाबियां मिल जाएगी जी आपां नूं कूलर पलर वगैरह बाकी समान है जो आप वेखांगे फिर गल हो जूगी समान की बाकी समान तो नाल है जी नंबर यह पंजाब का जी बाकी भाई इन्हें बुश बुश नवे पाए उपर पला भी एक नवा पाया जी बैल्टा बुल्टा बिल्कुल ओके बैल्टा जी कोई किसी तरह क्रैक बैल्ट नहीं बैल्टा सही आ ते आ देखो जी पला भी नवा एलकी पाया इन्होंने भाई इन्हों का बंदा कोई बाहर चलिया गया कनेडा या अमेरिका चला गया कहें मशीन हूँ बेचनी हूँ आप करने चला के ते आ देखो जी इन्हें ब्रेक किट भी देखो कि लगी गड्डी लगी मारुति वाली तो बाकी आ बाकी फिर आ गई आर्मी टोल तो बिल्कुल नवा ही लाया बंद ने आर्मी टोल तुम्हें पूछने की लड़ ही नहीं ना देखने की लड़ है देखो जी बिल्कुल नवा लगा जी एक नंबर कैमरे की थलों की लुक इदा दी तो किसी वीर ने मशीन लैनी मशीन बिल्कुल पड़ते आ जी तो यह ना समझ आए कि एक बार जरूर देखा जा के बाकी डिक्स ब्रेक आ जी इनू गेयर गुर की फुल गरंटी इन्हों की बई ने कहा मैं क्या माड़ा जहाँ अगे न हो जाओ अगे न हो के अपना दस दो कहते नहीं यार सानू थोड़ी संघ आँदी आ आ भाई जी टायर नाल दे आ मशीन दे 14 मॉडल दे जी आ देखो जी मार्क 14 का जी